जय गुरुदेव, धन गुरुदेव जी। हर बुधवार की तरह थोड़े रूबरू होए हैं नवे टॉपिक दे नाल, नवी सोच ते नवीं विचारां दे नाल। ते तुसी भी बैठे होवोंगे कि खुशियां दे वेड़े दे विच नवी सोच नवी विचार दीआं गल्लां करनी, नाल नाल किताबां ते शब्द भी पढ़ने हन। ते आपां पहलां उस सोहणे रब दा शुकराना करिए। शुकराने तो बाद फिर आप बदलाव की गल करते तो फिर अपना टॉपिक शुरू होगा। पहला उस सोहने रब का शुकराना जिन्हें इस धरती साजिया सवारिया शिंगारिया तो हर एक चीज़ वो प्रोवाइड की जो इंसान को लोड़ी थी। हर एक चीज़ प्रोवाइड करके फिर उन्हें सोहने रब ने अपने ही सरूप से इंसान को बनाया। इंसान को अपने ही सरूप से बना के तो श्वासन की पूंजी दे के इस संसार दे विच भेजा कि जाओ चंगे कार्ज करो। तो इंसान चंगे कार्ज ते चंगे काम कर रहा है। प्यारे दर्शकों, इस तरह उस सोहने रब का यूनिवर्स कुदरत का कोटि कोटि प्रणाम, कोटि कोटि प्रणाम उस सोहने रब नू। ते सतगुरु रविदास महाराज की ओट लैके आपां गल करदे कि बदलाओ जो सोहने रब ने चीज़ा बनाईया उहदे विच कोई भी बदलाव नहीं है प्यारे दर्शको, ते ना होवेगा। पर जिहड़ियां चीज़ां इंसान ने बनाईया उहदे विच हमेशा बदलाव आउंदा है, आउंदा रहा है ते आउंदा रहेगा। हमेशा ही बदलाव आउंदा रहेगा जो इंसान चीज़ा बनाउंदा आ, जां रिवाज जिस तरह रिवाज पहरावे खाने जिहड़ी भी चीज़ आप बिजनेस डिजाइन जिहड़ी भी चीज़ आप गल कर लईए हर एक चीज़ दे विच बदलाव आ। जो वो सोहने रब ने चीज़ा बनाईया उन्हां विच कोई बदलाव नहीं, जो इंसान चीज़ा बनाउंदा उहदे विच है। तो इस तरह प्यारे दर्शको, सोहने रब दीआं बनाईया हुई चीज़ा आदि तो अंत तक इको जिहियां इंसान नूं प्रोवाइड हुंदियां आ, चाहे वह किसी भी धर्म का होवे, किसी भी जात का होवे, किसी भी रंग का होवे, कोई फर्क नहीं, सभना नूं इको जिहा वरत रहा। तो इस तरह वह सोहने रब का शुकराना ते कोटि कोटि प्रणाम सोहने रब नूं, ते उहदी ओट लैके आपां अज अपना प्रोग्राम शुरू करते हैं। अज अपना टॉपिक है दिवाली, क्योंकि दिवाली दियां आप सभना नूं लख लख बधाईआं साडी वलों ते साडे परिवार वलों। प्यारे दर्शको, आप सभना ने दिवाली मनाई बड़ी धूमधाम दे नाल, बड़ियां खुशियां दा आनंद माणिया ते बड़े ही भागां वालियां नूं इह दिन आउंदे हन। प्यारे दर्शको, जिन्हां ने दिवाली मनाई उन्हां नूं लख लख वधाईआं, जिन्हां ने नहीं भी मनाई उन्हां नूं भी वधाईआं, क्योंकि खुशियां दे टाइम ते खुशियां तां हर एक दा हक है सांझियां करने दा। ते प्यारे दर्शको, नाल नाल आपां असीं गल करदे हां कि बंदी छोड़ दिवस भी मनाया गया बड़ी धूमधाम दे नाल, उहदियां भी असीं आप सभना नूं जिन्हां ने दिन दिवस मनाया बंदी छोड़, उह सारिआं नूं असीं लख लख वधाईआं अपनी वलों ते अपने परिवार वलों दिंदे हां। तां इसे तरह प्यारे दर्शको, जो दीपां वाली दिवाली खुशियां खेड़े सभना दे वेड़े कि सतगुर हर एक नूं घरां दे विच खुशियां बख्शदा, तुसी भी खुशियां दा आनंद माणिया होवेगा मंडे 24 अक्टूबर, क्योंकि हर एक घर दे विच खुशियां सन। हर एक घर दे विच घर दीआं औरतां ने बड़ियां सफाईआं कीतीआं, क्योंकि इह साल बाद जो दिन आउंदे हन ये बड़ियां खुशियां दे हुंदे हन। ते थानू भी असी दसदे आं, थोड़ी लई भी लाइना खोल दित्तियां गईआं हन, ते तुसी भी चुको फोन ते कमाओ नंबर। मैं हरवंस मही आप सभना नूं दुबारा बहुत ही सत्कार दे नाल जय गुरुदेव, जय भीम, जय स्वामी वाल्मीकि जी। ते आप भी आओ, तुसी किदां अपनी दिवाली मनाई ते बंदी छोड़ दिवस किस तरह मनाया, ते आप सभना ने रल मिल के जो परिवार दे नाल आनंद माणिया सांझा करो, क्योंकि खुशियां मनावो ते खुशियां दियां सांझा पाउण नाल होर भी खुशियां प्राप्त हुंदियां। प्यारे दर्शकों,
ते इस तरह आप गल करांगे दिवाली बारे भी गल करांगे ते नाल नाल आपां गल करदे आ कि दिवाली दा त्यौहार अजकल बहुत सारे लोग मनाउंदे आ ते बहुत सारे लोग नहीं मनाउंदे इहदे बारे भी तुसीं दस सकदे हो। ते अज आपां गल करदे कि जदों दिवाली दा त्यौहार जिस तरह नेड़े नेड़े आउंदा आ उस तरह घरां दे विच बड़ियां सफाइयां शुरू हो जांदियां, कोना कोना घर का सफाई किया जाता, हर एक चीज़ नूं मुख रखिया जाता, हर एक चीज़ नूं सफाई की जाती है, ते नाल नाल अपने पहरावे का भी ख्याल रखिया जाता कि दिवाली वाले दिन असी किहो जिहे पकवान बनाने आ ते किहो जिहे असी वस्त्र पहनने आ, इसका भी बड़ा ख्याल हुंदा आ। ते नाल नाल दीवे, क्योंकि दीव्यां दा उस टाइम रिवाज सी प्यारे दर्शको, उस टाइम जदों श्री रामचंद्र जी ते श्री लक्ष्मण जी ते माता सीता जी अयोध्या तों 14 साल दा निवास कट के 15वें साल दे विच उह अपने अयोध्या वापस आए सन। इहदी भी बड़ी जिस तरह प्यारे दर्शको सारे ही लोगों ने घ्यो दे दीवे जलाए सन, उस टाइम घ्यो हर एक घर दे विच हुंदा सी, देसी घ्यो हर एक घर दे विच, वो भी खुला। ते अज दी जे आपां गल करिए अज तां घ्यो भी बड़ियां तरह दे चल पए आ, तेल भी बड़ियां तरह दे क्वालिटियां आ गईयां आ, ते बिजली दी भी रोशनी चमक दमक बहुत हो गई है। ते प्यारे दर्शको दिवाली दा त्यौहार आपां गल करिए राजे दशरथ दी, क्योंकि वह अयोध्या दे राजे सन, उन्हां दीआं 3 राणियां सन, पहली राणी कौशल्या जी, दूजी राणी कैकेयी जी ते तीजी राणी सुमित्रा जी, उन्हां दीआं 3 राणियां सन। ते तिन्नां दी औलाद कौशल्या जी का एक पुत्र श्री रामचंद्र जी, कैकेयी जी का एक पुत्र श्री भारत जी ते सुमित्रा जी के 2 पुत्र लक्ष्मण जी ते शत्रुघ्न जी। ये 4 पुत्र 4 भरावां का बड़ा प्यार सी आपस विच। प्यारे दर्शको दिवाली वाले दिन बड़ियां खुशियां मनाईयां जांदियां आ, जदों ये 4 भरा बड़े खुशियां दे नाल अयोध्या दे विच राजे दे राजकुमार सन, साहबजादे सन, बहुत ही खुशियां दे नाल लाडां दे नाल पले वड्डे हुए। किते राजा मुश्किल दी घड़ी दे विच सन राजा जी, ते कैकेयी जी ने औखे टाइम दे विच उन्हां दी मदद कीती सी, ते राजा जी ने खुश होकर उन्हां नूं कहा कि कैकेयी जी मंग लो जो कुछ मंगना, उन्होंने वचन देता। ते पर राणी जी ने कहा राजा जी असी जदों समा आएगा ते अपना यह वचन लवांगे, जो इस टाइम नहीं फ्यूचर दे विच जाके असी इस दी जो मंग होवेगी ले लवांगे। तो इस तरह प्यारे दर्शको समा बीतदा गया, ये 4 बच्चे जवान हो गए। ते राजा जी ने सोचा कि राज गद्दी ते बड़े पुत्र श्री रामचंद्र जी नूं बिठाया जावे। जदों सारे ने पुछताछ करके अपना जो भी उस टाइम दे रीति रिवाज सन राजा जी ने किते, ते नाल नाल ये भी ऐलान करता कि श्री रामचंद्र जी नूं राज गद्दी ते बिठा लिया जाएगा। ते उस टाइम राणी कैकेयी जी राजे दे पास गए, तो उन्होंने राजे जी तो वो बचन अपना लेने की मंग की कि राजा जी जो आप जी ने बचन किया कि मंगो जो कुछ मंगना, अज असी वो बचन अपना
मंगना चाहते हाँ तो जो तुसी असी मंगांगे वो थानू देना पवेगा। इस तरह प्यारे दर्शकों राजा जी अपने बचना दे पूरे सन, उन्होंने कहा हाँ राणी ककेई जी तुसी मंगो जो कुछ मंगना है। याद है हमें कि हम वचन पूरा करांगे। ते राणी ककेई जी ने अपने बचन नू इस तरह फरमाया कि राजा जी श्री रामचंद्र जी नू 14 साल का बनवास ते मेरे पुत्र भरत नू राजगद्दी ते बिठाओ जी। बड़ी दुखदाई गल सीगी ते सारे ही एक गल सुन के थोड़े चेले खामोश हुए, पर फैसला जो बचन दिता गया सी वह तो पूरा करना ही सी। ते फिर राजे जी ने राजे दशरथ जी नू बड़ी औखी घड़ी सी ये फैसला करन वास्ते, ते पर जो मुख चो बचन कीता सी वो भी पूरा करना सी। प्यारे दर्शकों तुसी भी कॉल करके दस सकते हो अपनियां खुशियां दा, असी तुसी किस तरह दिवाली मनाई, किस तरह अपने घरां दे विच दीवे जगाए, दीपमाला कीती। ते इसे तरह प्यारे दर्शकों उस समा जदों श्री रामचंद्र जी नू 14 साल का बनवास राणी ककेई दे कहे ते ते उन्हां दे पुत्र भरत नू राजगद्दी दा ऐलान कीता गया, पर जिहड़े लक्ष्मण जी ते शत्रुघ्न सन, लक्ष्मण जी श्री रामचंद्र जी दे नाल ही तैयार हो गए क्योंकि भरावां दा बड़ा प्यार सी आपस विच। ते सीता माता सीता जी भी तैयार हो गए क्योंकि असी भी नाल जाना है। पर श्री रामचंद्र जी ने बड़ी इनकार की पर वो नहीं मन्ने। लक्ष्मण जी ते माता सीता जी नाल उन्हां दे गए 14 साल वनवास ली। ते भरत जी उन्हां ओ राजगद्दी ते बैठे नहीं प्यारे दर्शकों, उन्होंने श्री रामचंद्र दियाँ खड़ावां चुकियां अपने सिर ते। पहला आपां बाधे कोलवाल फिर इस तरह गलबात जारी रखांगे जी। हेलो जी। हेलो जी, जय गुरदेव जी। धन गुरदेव जी आओ जी, कौन ते कित्थों बोलदे हो? भजन बिडा बोलदी पई। ओ जी आयां नूं जी, आयां नूं जी, की हाल आ? हां जी ठीक ठाक है जी। पहला सेहत दसो तुहाडी। सेहत मेरी ठीक ठाक है। हां जी मैं कहा चलो फोन कर दिंदी भैन जी, मैं घर आ गई सी। नहीं थैंक यू वेरी मच। ओदा ठीक। हां जी तां ਤੁਹਾਡਾ ਪ੍ਰੋਗਰਾਮ ਬਹੁਤ ਸੋਹਣਾ ਜਾ ਰਿਹਾ, ਸਟੋਰੀ ਵੀ ਤੁਹਾਡੀ ਸੁਣੀ ਆ ਬਹੁਤ ਸੋਹਣੀ। ਥੈਂਕ ਯੂ ਜੀ। ਪਹਿਲਾਂ ਤਾਂ ਮੈਂ ਤੁਹਾਨੂੰ ਵੀ ਤੁਹਾਡੇ ਸਾਰੇ ਪਰਿਵਾਰ ਨੂੰ ਦਵਾਈ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਸਵਾ ਵਧਾਈਆਂ ਜੀ। ਕਾਂਚੀ ਰੇਡੀਓ ਸਾਰੀ ਟੀਮ ਨੂੰ ਲੱਖ ਲੱਖ ਵਧਾਈਆਂ, ਤਾਂ ਜਿੱਥੇ ਜਿੱਥੇ ਮੇਰੀ ਆਵਾਜ਼ ਜਾਂਦੀ ਹੈਗੀ ਆ ਸਭ ਨੂੰ ਦੋਨੇ ਹੱਥ ਜੋੜ ਕੇ ਲੱਖ ਲੱਖ ਵਧਾਈ ਦਿੰਦੇ ਦਵਾਈ ਦੀ ਜੀ। ਮਿਲ ਗਈਆਂ ਜੀ ਮੈਂ। ਹਾਂਜੀ ਤਾਂ ਦੇਖੋ ਬਹੁਤ ਖੁਸ਼ੀ ਦਾ ਦਿਨ ਸੀਗਾ, ਆਪਣੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਮਨਾਈਆਂ, ਦੀਵਾਲੀ ਮਨਾਈ ਆ, ਮਠਿਆਈਆਂ ਪਕੌੜੇ ਸਭ ਕੁਝ ਖਾਧਾ ਆ ਜੀ। ਤਾਂ ਬਹੁਤ ਬੱਚਿਆਂ ਦੇ ਵਿੱਚ ਵੀ ਮਨ ਬਹੁਤ ਖੁਸ਼ ਹੋਇਆ ਜੀ। ਹਾਂਜੀ ਗੁਰਦੁਆਰੇ ਸਾਹਿਬ ਗਏ, ਉੱਥੇ ਮੱਥਾ ਟੇਕਿਆ ਤਾਂ ਸੰਗਤਾਂ ਦੇ ਦਰਸ਼ਨ ਕੀਤੇ ਤਾਂ ਬਹੁਤ ਮਨ ਜਿੱਦਾਂ ਕਹਿੰਦੇ ਖੁਸ਼ ਹੋਇਆ। ਤਾਂ ਅਸੀਂ ਤੁਹਾਡਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਪ੍ਰੋਗਰਾਮ ਲੈ ਕੇ ਆਏ ਆ। ਤਾਂ ਮੈਂ ਮਿਸ ਕਰਦੀ ਤੁਹਾਨੂੰ, ਵੀ ਮੇਰੇ ਕੋ ਆ ਨਹੀਂ ਹੋਇਆ ਕਿਉਂ ਸਿਹਤ ਨਾ ਠੀਕ ਹੋਣ ਦੇ ਕਰਕੇ ਮੈਂ ਨਹੀਂ ਆਇਆ। ਅਸੀਂ ਵੀ ਮਿਸ ਕਰਦੇ ਹਾਂ। ਹਾਂਜੀ ਜੀ। ਤਾਂ ਮੈਂ ਇੱਕ ਸ਼ਬਦ ਗਾਇਨ ਕਰ ਸਕਦੀ ਹਾਂ? ਹਾਂਜੀ ਹਾਂਜੀ ਆਓ ਜੀ। ਅੱਛਾ ਜੀ ਪਹਿਲਾਂ ਮੈਂ ਸਲੋਕ ਪੜੂੰਗੀ ਮਹਾਰਾਜ ਦੇ ਜੀ, ਜਿੱਥੋਂ ਆਪਾਂ ਸਟਾਰਟ ਕਰੀਦਾ ਸ਼ਬਦ ਸ਼ੁਰੂ ਕਰੀਦਾ। ਪਹਿਲਾਂ ਗੁਰੂ ਦਾ ਨਾਮ ਜਪੀਦਾ ਹੈਗਾ। ਸਤਿਗੁਰ ਅਰਦਾਸ ਮਹਾਰਾਜ ਜੀ ਦਾ ਸਲੋਕ ਹੈ, ਹਰ ਸੋ ਹੀਰਾ ਛੱਡ ਕੇ ਕਰੇ ਆਣ ਕੀ ਆਸ, ਤੇ ਨਾਲ ਦੋਜਕ ਜਾਹੇਗੇ ਸਤ ਪਾਖੇ ਰਵਿਦਾਸ, ਸਤ ਪਾਖੇ ਰਵਿਦਾਸ। ਹਾਂਜੀ ਸ਼ਬਦ ਹੈਗਾ ਜੀ ਸਤਿਗੁਰ ਨਾਨਕ ਦੇਵ ਜੀ ਦਾ ਸ਼ਬਦ ਹੈਗਾ, ਤੁਮ ਸਰਨਾਈ ਆਇਆ ਠਾਕਰ, ਤੁਮ ਸਰਨਾਈ ਆਇਆ। ਮੈਂ ਇਸ ਤਰ੍ਹਾਂ ਪੜੂੰਗੀ ਕਿ ਸਾਡੇ ਘਰ ਪਰਮੇਸ਼ਰ ਆਇਆ ਜੀ, ਸਾਡੇ ਘਰ ਪਰਮੇਸ਼ਰ ਆਇਆ। ਹਾਂਜੀ
ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਤੁਮ ਸਰਨ ਆਈ ਆਇਆ ਠਾਕਰ ਤੁਮ ਸਰਨ ਆਈ ਆਇਆ ਠਾਕਰ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਉਤਰ ਗਏ ਉਹ ਮੇਰੇ ਮਨ ਕਾ ਸੰਸਾਰ ਉਤਰ ਗਏ ਉਹ ਮੇਰੇ ਮਨ ਕਾ ਸੰਸਾਰ ਜਬ ਤੇਰਾ ਦਰਸ਼ਨ ਪਾਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਠਾਕਰ ਤੁਮ ਸਰਨ ਆਈ ਆਇਆ ਜੀ ਠਾਕਰ ਤੁਮ ਸਰਨ ਆਈ ਆਇਆ ਅਨਬੋਲਤ ਮੇਰੀ ਵਿਰਥਾ ਜਾਨੀ ਅਨਬੋਲਤ ਮੇਰੀ ਵਿਰਥਾ ਜਾਨੀ ਆਪਣਾ ਨਾਮ ਜਪਾਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਦੁੱਖ ਨਾਠੇ ਸੁੱਖ ਸਹਿਜ ਸਮਾਏ ਦੁੱਖ ਨਾਠੇ ਸੁੱਖ ਸਹਿਜ ਸਮਾਏ ਆਨੰਦ ਆਨੰਦ ਗੁਣ ਗਾਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਬਾਹਾਂ ਪਕੜ ਕੱਢ ਲੀਨੇ ਆਪਣੇ ਬਾਹੇ ਪਕੜ ਕੱਢ ਲੀਨੇ ਆਪਣੇ ਗ੍ਰਹਿ ਆਂਧ ਕੂਪ ਤੇ ਮਾਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਕਹੋ ਨਾਨਕ ਗੁਰ ਬੰਧਨ ਕਾਟੇ ਕਹੋ ਨਾਨਕ ਗੁਰ ਬੰਧਨ ਕਾਟੇ ਸਤਨਾਮ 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 ਜੀ ਵਾਹਿਗੁਰੂ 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 ਜੀ ਕਹੋ ਨਾਨਕ ਗੁਰ ਬੰਧਨ ਕਾਟੇ ਕਹੋ ਨਾਨਕ ਗੁਰ ਬੰਧਨ ਕਾਟੇ ਵਿਛੜਤੇ ਆਣ ਮਲਾਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਉਤਰ ਗਏ ਉਹ ਮੇਰੇ ਮਨ ਕਾ ਸੰਸਾਰ ਉਤਰ ਗਏ ਉਹ ਮੇਰੇ ਮਨ ਕਾ ਸੰਸਾਰ ਜਬ ਤੇਰਾ ਦਰਸ਼ਨ ਪਾਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਘਰ ਪਰਮੇਸ਼ਰ ਆਇਆ ਜੀ ਅੱਜ ਸਾਡੇ ਘਰ ਪਰਮੇਸ਼ਰ ਆਇਆ ਜੋ ਬੋਲੇ ਸੋ ਨਰਪੈ ਸਤਿਗੁਰਮ ਦਾਸ ਮਹਾਰਾਜ ਕੀ ਜੈ ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਹਾਂਜੀ ਇਹ ਤਾਂ ਸਾਡੇ ਹਰਭਜਨ ਜੀ ਹਰਭਜਨ ਮਿੱਡਾ ਜੀ ਜੋ ਸਾਡੇ ਨਾਲ ਪ੍ਰੋਗਰਾਮ ਕਰਦੇ ਹੁੰਦੇ ਬੜਾ ਹੀ ਸੋਹਣਾ ਉਹਨਾਂ ਨੇ ਸ਼ਬਦ ਗਾਇਨ ਕੀਤਾ ਕਿ ਘਰ ਪਰਮੇਸ਼ਰ ਆਇਆ ਜੀ ਸਾਡੇ ਘਰ ਪਰਮੇਸ਼ਰ ਆਇਆ ਵਾਕਿਆ ਹੀ ਗੁਰੂ ਦੇ ਪਿਆਰਿਓ ਪਿਆਰੇ ਦਰਸ਼ਕੋ ਜਦੋਂ ਮਨ ਖੁਸ਼ੀਆਂ ਦੇ ਨਾਲ ਭਰਿਆ ਹੁੰਦਾ ਹੈ ਤਾਂ ਫਿਰ ਆਲੇ ਦੁਆਲੇ ਪਰਮੇਸ਼ਰ ਉਹ ਵਾਹਿਗੁਰੂ ਦੀ ਕਿਰਪਾ ਹੁੰਦੀ ਆ ਤੁਸੀਂ ਕਿਸੇ ਵੀ ਧਰਮ ਨੂੰ ਬੁਲਾਉਂਗੋ ਕਿਸੇ ਵੀ ਤੁਸੀਂ ਉਹ ਰਹਿਬਰ ਨੂੰ ਮੰਨਦੇ ਹੋ ਉਹਦੇ ਰਾਹੀਂ ਹੀ ਤੁਹਾਨੂੰ ਉਹ ਪਰਮਾਤਮਾ ਦਰਸ਼ਨ ਦਿੰਦਾ ਆ ਜਿਹੜੇ ਵੀ ਮਰਜ਼ੀ ਤੁਸੀਂ ਗੁਰੂ ਨੂੰ ਮੰਨਦੇ ਹੋ ਜਿਹੜੇ ਵੀ ਮਰਜ਼ੀ ਰਹਿਬਰ ਨੂੰ ਮੰਨਦੇ ਹੋ ਉਹਦੇ ਰਾਹੀਂ ਤੁਹਾਨੂੰ ਉਹ ਪਰਮਾਤਮਾ ਦਰਸ਼ਨ ਦਿੰਦਾ ਆ ਅਤੇ ਨਾਲ ਨਾਲ ਤੁਹਾਡੇ ਕਾਰਜ ਵੀ ਸਵਾਰਦਾ ਆ ਤਾਂ ਇਸੇ ਤਰ੍ਹਾਂ ਅਸੀਂ ਹਰਭਜਨ ਜੀ ਦਾ ਸ਼ੁਕਰਾਨਾ ਕਰਦੇ ਕਿ ਆਪਣਾ ਉਹ ਅੱਜ ਸਾਡੇ ਨਾਲ ਆਏ ਨਹੀਂ ਹਾਜ਼ਰੀ ਨਹੀਂ ਲੱਗੀ ਤਾਂ ਉਹਨਾਂ ਨੇ ਸ਼ਬਦ ਬੋਲ ਕੇ ਆਪਣੀ ਹਾਜ਼ਰੀ ਲਾਈ ਆ ਇਸੇ ਤਰ੍ਹਾਂ ਤੁਸੀਂ ਵੀ ਚੁੱਕੋ ਫੋਨ 'ਤੇ ਘੁਮਾਓ ਨੰਬਰ ਤੁਸੀਂ ਆਪਣੀ ਦੀਵਾਲੀ ਕਿਸ ਤਰ੍ਹਾਂ ਮਨਾਈ ਅਤੇ ਨਾਲ ਨਾਲ ਅਸੀਂ ਵਿਸ਼ਵਕਰਮਾ ਡੇ ਦੀ ਵੀ ਤੁਹਾਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਕਿਉਂਕਿ ਪਿਆਰੇ ਦਰਸ਼ਕੋ
विश्वकर्मा डे जिहड़ा आ उह सारे ही मजदूरां दा डे आ। कोई भी इंसान किसी भी पोस्ट ते है वह काम वालियां दा दिन हुंदा। पहला आपां वध कोल वाल फिर इस तरह गलबात जारी रखांगे जी। हैलो जी। हैलो जसवंत। हाँ जी भैन जी, आजो जी। जय गुरुदेव। धन गुरुदेव। धन गुरुदेव जी आया नूं कहिंदे आ। ठीक हो? हाँ जी हाँ जी भैन जी, ठीक हाँ जी। जिदा ए मेरा अपना मनन दा संत पुरश भी यही गल सानू समझांदे आ। जिदा असीं ना दीवे बालदे आ, लाइटां लाउंदे आ, ਤੁਸੀਂ ਇਹੀ ਜਿਹੜਾ ਬਾਹਰ ਨੂੰ ਖਿਆਲ ਜ਼ਿਆਦਾ ਰੱਖਦੇ ਆ ਨਾ, ਜੇ ਤੁਸੀਂ ਥੋੜਾ ਜਿਹਾ ਸਿਮਰਨ ਕਰਦੇ ਆ ਭਜਨ ਤੇ ਲੈ ਕੇ, ਤੁਸੀਂ ਅੰਦਰਲੇ ਪਾਸੇ ਨੂੰ ਦੇਖਣਾ ਆ, ਅੰਦਰ ਨਹੀਂ ਲੈ ਅੰਦਰ ਢੋ ਕਰਨੀ ਆ, ਤੁਹਾਨੂੰ ਆਪੇ ਸਾਰਾ ਕੁਛ ਪਤਾ ਲੱਗ ਜਾਣਾ। ਜੀ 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 ਤੇ ਇਹ ਅਸੀਂ ਮਨਾਈਏ, ਮਨਾਉਣ ਦਾ ਇੱਕੋ ਗੱਲ ਵਾ ਕਿ ਇਹਨਾਂ ਕੰਮਾਂ ਦੇ ਵਿੱਚੋਂ ਕਾਰਨਾਂ ਤੋਂ ਵਿੱਚੋਂ ਨਾ ਆਪਾਂ ਫੇਰ ਅੰਦਰ ਮੋੜ ਸਕਦੇ ਹਾਂ। ਜੀ ਬਿਲਕੁਲ। ਹਰ ਇੱਕ ਬਾਣੀ ਦੇ ਵਿੱਚ ਕਿਹਾ, ਹਰ ਇੱਕ ਗੁਰੂਆਂ ਨੇ ਕਿਹਾ, ਭਗਤਾਂ ਨੇ ਕਿਹਾ ਹੈ ਨਾ, ਤੇ ਤੁਹਾਡੇ ਅੰਦਰ ਆ, ਉਹਦੇ ਦਰਸ਼ਨ ਕਰੋ ਤੇ ਬਾਹਰ ਦੀਵੇ ਬੱਤੀਆਂ ਜਗਾਏ ਗਏ, ਇਹਦਾ ਤੁਹਾਡਾ ਮਨ ਦੇ ਹੀ ਹੈ ਇੱਕ ਰਿਸੋਰਸ ਹੀ ਆਪਾਂ ਜਗਾਉਂਦੇ ਹਾਂ। ਚਲੋ ਮੈਂ ਇੱਧਰ ਹੀ ਜ਼ਿਆਦਾ ਗਾਉਂਦੀ ਕਹਿੰਦੇ ਮੈਂ ਵੀ ਕੁਛ ਕਹਿ ਦਿੰਦੀ ਹਾਂ। ਹਾਂਜੀ ਹਾਂਜੀ ਆਓ ਜੀ ਕਹੋ। ਇਹ ਹੈਗਾ ਉਹਦਾ ਬਾਣੀ ਹੈ, ਜਿਹਦੀ ਮਰਜ਼ੀ ਤੁਸੀਂ ਪੜ੍ਹ, ਬਾਣੀ ਤਾਂ ਬਾਣੀ ਹੈ ਨਾ। ਬਿਲਕੁਲ ਬਿਲਕੁਲ। ਆਜਾ ਕਰ ਮੇਰੇ, ਆਜਾ ਕਰ ਮੇਰੇ, ਮੈਂ ਖੜੀ ਅੜੀ ਕਾਂਦੀ, ਆਜਾ ਕਰ ਮੇਰੇ, ਆਜਾ ਜੀ ਕਰ ਮੇਰੇ, ਉਹ ਮਨ ਜਾਣ ਨਾ ਜਾਣਵੇ ਕਰ ਆ ਮੇਰੇ, ਭਾਵੇਂ ਜਾਣ ਨ ਜਾਣਵੇ ਬੇੜੇ ਆ ਵੜ ਮੇਰੇ, ਜਾਣ ਨ ਜਾਣਵੇ ਬੇੜੇ ਆ ਵੜ ਮੇਰੇ, ਤੇਰੇ ਤੇਰੇ ਤੇ ਕੁਰਬਾਨ ਜਾਵਾਂ, ਮੈਂ ਤੇਰੇ ਕੁਰਬਾਨ ਜਾਵਾਂ, ਬੇੜੇ ਆ ਵੜ ਮੇਰੇ ਜੀ ਕਰ ਆ ਵੜ ਮੇਰੇ, ਮੈਂ ਖੜੀ ਅਡੀਕਾਂ ਜੀ ਕਰ ਆਵੜ ਮੇਰੇ, ਮੈਂ ਖੜੀ ਅਡੀਕਾਂ ਜੀ ਕਰ ਆਵੜ ਮੇਰੇ, ਤੈ ਜਿਹਾ ਮੈਨੂੰ ਹੋਰ ਨਾ ਕੋਈ, ਤੈ ਜਿਹਾ ਮੈਨੂੰ ਹੋਰ ਨਾ ਕੋਈ, ਤੂੰ ਦਾ ਜੰਗਲ ਵੇਲਾ ਰੋਈ ਜੀ ਕਰ ਆ ਮੇਰੇ, ਮੈਂ ਖੜੀ ਅਡੀਕਾਂ ਜੀ ਕਰ ਕਰ ਆਵੜ ਮੇਰੇ, ਮੈਂ ਖੜੀ ਅਡੀਕਾਂ ਜੀ ਬੇੜੇ ਆਵੜ ਮੇਰੇ, ਢੂੰਡਾ ਤਾਂ ਸਾਰਾ ਜਿਹਾਨ ਵੇ ਸਤਿਗੁਰੂ ਬੇੜੇ ਆਵੜ ਮੇਰੇ, ਢੂੰਡਾ ਤਾਂ ਸਾਰਾ ਜਿਹਾਨ ਵੇ ਸਤਿਗੁਰ ਆ ਕਰ ਮੇਰੇ, ਮੈਂ ਖੜੀ ਅਡੀਕਾਂ ਜੀ ਸਤਿਗੁਰ ਕਰ ਆ ਮੇਰੇ, ਭਵੇਂ ਜਾਣ ਨਾ ਜਾਣਵੇ ਬੇੜੇ ਆਵੜ ਮੇਰੇ, ਭਵੇਂ ਜਾਣ ਨਾ ਜਾਣਵੇ ਬੇੜੇ ਆਵੜ ਮੇਰੇ, ਲੋਕਾਂ ਦੇ ਪਾਣੇ ਚਾਕ ਮਾਈ ਦਾ, ਲੋਕਾਂ ਦੇ ਪਾਣੇ ਚਾਕ ਮਾਈ ਦਾ, ਰਾਂਝਾ ਤਾਂ ਲੋਕਾਂ ਵਿੱਚ ਕਹੀਦਾ ਜੀ ਬੇੜੇ ਆ ਵੜ ਮੇਰੇ, ਮੇਰੇ ਸਤਿਗੁਰੂ ਪਿਆਰੇ ਜੀ ਬੇੜੇ ਆ ਵੜ ਮੇਰੇ ਜੀ, ਮੈਂ ਖੜੀ ਅਡੀਕਾਂ ਜੀ ਕਰ ਆ ਮੇਰੇ, ਮੈਂ ਖੜੀ ਅਡੀਕਾਂ ਜੀ ਕਰ ਆ ਵੜ ਮੇਰੇ, ਲੋਕਾਂ ਦੇ ਪਾਣੇ ਚਾਕੇ ਮਾਈ ਦਾ, ਰਾਂਝਾ ਤਾਂ ਲੋਕਾਂ ਵਿੱਚ ਕਹੀਦਾ, ਮਾਪੇ ਛੋੜ ਲੈਂਦੀ ਲੜ ਤੇਰੇ, ਮਾਪੇ ਛੋੜ ਲੈਂਦੀ ਲੜ ਤੇਰੇ, ਸਾਈਂ ਨਾਇਕ ਸਾਈਂ ਮੇਰੇ ਜੀ
आवड़ मेरे जी मैं खड़ी अड़ीका बेड़े आवड़ मेरे जी सतगुर खड़ी अड़ीका बेड़े आवड़ मेरे जी सतगुर खड़ी अड़ीका पवे जान न जान वे बेड़े आवड़ मेरे साया लाइया दे लाजे पाल वे बेड़े आवड़ मेरे लाइया दे लाजे पाल वे बेड़े आवड़ मेरे मैं खड़ी अड़ीका जी सतगुर आवड़ मेरे बेड़े मैं खड़ी अड़ीका जी सतगुर बेड़े आवड़ मेरे तेरे जिहा मन होर न कोई तेरे जिहा मन होर न कोई बेड़े आवड़ मेरे जी सतगुर खड़ी अड़ीका बेड़े आवड़ मेरे जी सतगुर खड़ी अड़ीका मेरे आवड़ मेरे जी सतगुर खड़ी मैं डीका बेड़े आवड़ मेरे जी सतगुर खड़ी मैं डीका। अच्छा अपने हरवंश कौर जी थैंक यू तू मेनू टाइम दिता है कमली रमणे नो जी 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 करे हुंदा पर मन ना भी पाव जी होवे ना फिर मन विच चाहुंदा हुंदा भी चल कुछ ना कुछ भैणा दा हिस्सा पौंदे आ नाले भैणा नाल मेल मिलाप हो जांदे आ ते अज तां तू बैठी आ मेरा ख्याल अज दिवाली आ किने सोहणे लगदे आ मंडे बहुत सोहणे लगदे चढ़दी कला रखी तैनू मेरी भैण है इदां ही सुहागण भागण रहे अपने बच्चियां दे विच खुश रखिया चंगा दे जय गुरदेव जी धन गुरदेव जय भीम धन गुरदेव जय भीम जी ये तो साढ़े हर चरण कौर भैन जी बिलन हार तो सारे बधाइया भी दे के गए आ दिवाली दियाँ तो अपने शब्द के राही वो सतगुरां दियाँ अडीकां भी करते सी बेड़े आ बार मेरे सतगुर मेरे मैं खड़ी अडीकां जी देखो सतगुरां दियाँ अडीकां क्योंकि वह वाहगुरु जिहड़ा आ हर हर श्वास के नाल नाल आ ते आपां अडीक हमेशा ही उहदी करते हैं जिस तरह इन्होंने पहला कहा कि वह तो अंदर ही है जे आप शब्द की उचारना करते हाँ तो अखा मीट के उन्हों अंदर दे दर्शन करते हाँ तो अपने मन के ही वह बसता है तो बाहर की खुशी भी चाहिए आ तो अंदर की खुशी भी चाहिए आ क्योंकि ये जो अंदरली रूहानी खुशी आ प्यारे दर्शको रूहानी ताकत आ उस शब्द के राही तो गुरुआ के दसे रास्ते चल के ही मिलती है इसलिए थानू भी कहने चुको फोन तो घुमाओ नंबर तुम भी अपना जो भी थोड़े शब्द आ किताबा आ विचार आ कंची टीवी के फोन के राही सांझिया करो क्योंकि करोड़ा ही लोग थानू सुनते पता नहीं थोड़े बोलों के नाल कि घर के खुशियां आ जानिया पता नहीं किहड़े लोगों ने थोड़े शब्द सुन के अपनी नैगटिव सोच छड़ के ते पॉजिटिव सोच दे विच आ जाना उत्थे भी खुशियां ही खेड़े हुंदे हन सभना दे घरां दे विच सभना दे बेड़ियां दे विच। प्यारे दर्शको गलबात करदे जा फोन घुमाउण लगे जकिया ना करो साडियां भैणां बहुत समझदार हन विद्वान हो तुसी सिर्फ तुहाडे विच जक है थोड़ी जी जक नूं कढ के बाहर ते अपने बोलां नूं बुलंद करिया करो जी। तो आप गल करते हैं कि दिवाली थी दिवाली तो जो श्री रामचंद्र जी बनवास में चले जगे गए तो श्री भारत जी ने उन्हां दी राजगद्दी ते वह बैठे नहीं। प्यारे दर्शको इस तरह वो अपने बड़े भरा का सत्कार करते सन उन्हां दियां खड़ावां सिर ते चुक के वापस आए तो संघासन ते उन्हां ने उन्हां दियां खड़ावां रखियां सन आप नहीं सी बैठी। इस तरह उन्हें 14 साल वो खड़ावां की पूजा की ते 14 साल जो बनवास के विच श्री राम जी लक्ष्मण जी ते माता सीता जी नू दुख कष्टा झलनिया पईआं वो किसी तो गुझिया नहीं हन। लक्ष्मण जी जो श्री रावण जी की भैन सरूप नखा
ਉਹਨਾਂ ਦੀ ਮੋਹਰੇ ਇੱਕ ਦੂਜੇ ਨੂੰ ਮਿਲਣਾ ਹੋਇਆ ਜੰਗਲਾਂ ਦੇ ਵਿੱਚ ਅਤੇ ਸ਼੍ਰੀ ਲਕਸ਼ਮਣ ਜੀ ਨੇ ਉਹਨਾਂ ਨੂੰ ਜਦੋਂ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਨੂੰ ਪਸੰਦ ਕਰਦੇ ਆ ਪਰ ਸ਼੍ਰੀ ਲਕਸ਼ਮਣ ਜੀ ਨੇ ਉਹਨਾਂ ਦਾ ਨੱਕ ਕੱਟ ਦਿੱਤਾ ਸੀ। ਬੜੀ ਹੀ ਇਹ ਵੀ ਦੁੱਖਦਾਇਕ ਦੀ ਗੱਲ ਹੈ ਅਤੇ ਫਿਰ ਉੱਥੋਂ ਹੀ ਉਹਨਾਂ ਦੇ ਦੁੱਖ ਸ਼ੁਰੂ ਹੋ ਜਾਂਦੇ ਆ। ਜਦੋਂ ਉਹਨਾਂ ਨੇ ਆਪਣੇ ਭਰਾ ਸ਼੍ਰੀ ਰਾਵਣ ਜੀ ਨੂੰ ਦੱਸਿਆ ਤਾਂ ਉਹ ਵੀ ਗੁੱਸੇ ਦੇ ਵਿੱਚ ਆ ਕੇ ਉਹਨਾਂ ਨੇ ਸੀਤਾ ਮਈਆ ਨੂੰ ਚੁੱਕਿਆ ਸੀ। ਇਹ ਤਾਂ ਪਿਆਰੇ ਦਰਸ਼ਕੋ ਇਨਸਾਨਾਂ ਦੇ ਵਿੱਚ ਹੈ ਪਰ ਉਹਨਾਂ ਨੂੰ ਤਾਂ ਆਪਾਂ ਰੱਬੀ ਰੂਪ ਕਹਿੰਦੇ ਹਾਂ। ਇਹ ਸਭ ਕੁਛ ਹੋਇਆ ਆਪਾਂ ਪਹਿਲਾਂ ਕੋਲ ਵੱਲ ਵੱਧਦੇ ਫਿਰ ਇਸੇ ਤਰ੍ਹਾਂ ਗੱਲਬਾਤ ਕਰਦੇ ਜਾਵਾਂਗੇ। ਹੈਲੋ ਜੀ। ਹਾਂਜੀ ਹਰਬੰਸ ਭੈਣ ਜੀ, ਮੈਂ ਪਹਿਲਾਂ ਮੰਗਣ ਬੋਲ ਰਿਹਾ ਜੀ। ਜੈਗਦੇਵ ਵੀਰ ਜੀ, ਜੀ ਆਇਆਂ ਜੀ। ਜੈਗਦੇਵ ਜੈਗਦੇਵ, ਤੁਸੀਂ ਦੁਨੀਆ ਨੂੰ ਸੁਨੇਹਾ ਦੇ ਰਹੇ ਹੋ ਕਿ ਚੱਕੋ ਆਪਣਾ ਫੋਨ, ਕਮਾਓ ਤੇ ਮੇਰੇ ਪਾਸ ਆਓ ਕਿਉਂਕਿ ਮੈਂ ਦੀਵਾਲੀ ਤੇ ਗੱਲ ਕਰ ਰਹੀ ਹਾਂ। ਹਾਂਜੀ ਦੀਵਾਲੀ ਦੀਆਂ ਵਧਾਈ। ਦੀਵਾਲੀ ਇਹ ਤਾਂ ਦੇਖੋ ਗੱਲ ਇਸ ਤਰ੍ਹਾਂ ਦੀ ਹੈਗੀ ਆ, ਪਰੰਪਰਾ ਹੈ, ਸਦੀਆਂ ਤੋਂ ਚੱਲੀ ਆ ਰਹੀ ਆ। ਬਿਲਕੁਲ। ਔਰ ਆਪਾਂ ਇਹਦੇ ਵਿੱਚ ਮੈਂ ਜਿਹੜੇ ਲਵ ਤੁਹਾਡੇ ਨਾਲ ਸਾਂਝੀ ਕਰਨੇ ਆ ਉਹ ਬਾਅਦ 'ਚ ਕਰੂੰਗਾ। ਸਭ ਤੋਂ ਪਹਿਲਾਂ ਇਹ ਆ ਕਿ ਜਿਹੜੀ ਰਮਾਇਣ ਸਾਨੂੰ ਇਹ ਸਿਖਾਉਂਦੀ ਆ ਕਿ ਵੱਡਿਆਂ ਦਾ ਤੁਸੀਂ ਆਖਾ ਮੰਨਣਾ ਹੈ, ਉਹਨਾਂ ਦੇ ਆਗਿਆਕਾਰੀ ਹੋਣਾ ਹੈ। ਜਿਸ ਤਰ੍ਹਾਂ ਕਿ ਤੁਸੀਂ ਕਹਿ ਰਹੇ ਆ ਕਿ ਭਰਤ ਨੇ ਉਹ ਆਪਣੇ ਵੱਡੇ ਭਰਾ ਦੇ ਜਿਹੜੇ ਹੈ ਨਾ ਚੱਪਲਾਂ ਸੀ ਜਾਂ ਸਲਿੱਪਰ ਜੋ ਮਰਜ਼ੀ ਕਹਿ ਲਈਏ, ਉਹਨਾਂ ਨੂੰ ਸਿਰ 'ਤੇ ਰੱਖ ਲਿਆ ਕਿ ਨਹੀਂ ਇਹ ਉਹਨਾਂ ਦਾ ਤਾਜ ਹੈ, ਮੈਂ ਤਾਂ ਬੈਠ ਕੇ ਥੱਲੇ ਉਹਨਾਂ ਦੀ ਜੋ ਕੁਛ ਉਹਨਾਂ ਦਾ ਤਾਜ ਹੈ ਉਹਦੇ ਓਨਰ ਕਰਨਾ ਹੈ। ਜੀ ਜੀ, ਚਿੱਡੀ ਬਾਤ ਹੋਈ ਹੈ। ਕਹਾਣੀ ਤਾਂ ਬਹੁਤ ਵਧੀਆ ਆ ਜੀ। ਇਹ 'ਚੋਂ ਸਾਨੂੰ ਸਿੱਖਿਆ ਇਹੀ ਮਿਲਦੀ ਆ ਕਿ ਆਗਿਆਕਾਰੀ ਹੋਣਾ ਆ ਜੀ। ਆਗਿਆਕਾਰੀ ਵੀ ਉਸ ਤਰ੍ਹਾਂ ਦਾ ਅੰਨਾ ਆਗਿਆਕਾਰੀ ਨਹੀਂ ਹੋਣਾ ਚਾਹੀਦਾ। ਮੈਂ ਇਹ ਕਹੂੰਗਾ ਕਿ ਆਗਿਆਕਾਰੀ ਹੋਣ ਲਈ ਵੀ ਦੇਖਣਾ ਆ ਕਿ ਜਿਹੜੇ ਹੁਕਮ ਮੈਨੂੰ ਮਿਲਿਆ ਆ ਉਹ ਹੁਕਮ ਜਿਹੜੇ ਆ ਮੈਂ ਪਗਾਉਣ ਜਾ ਰਿਹਾ, ਉਹ ਕਿਸੇ ਨੂੰ ਨੁਕਸਾਨ ਤਾਂ ਨਹੀਂ ਕਰਨਗੇ। ਜੇਕਰ ਕਕਈ ਦੀ ਗੱਲ ਲਵੋ ਤਾਂ ਕਕਈ ਨੇ ਤਾਂ ਆਪਣਾ ਮਤਲਬ ਪੂਰਾ ਕੀਤਾ, ਆਪਣੇ ਪੁੱਤ ਦਾ ਉਹਨੂੰ ਲਾਲਸਾ ਸੀ ਕਿ ਮੇਰੇ ਪੁੱਤ ਨੂੰ ਰਾਜ ਮਿਲੇ ਔਰ ਬਾਦਸ਼ਾਹ ਨੂੰ ਦੇ ਜਿਹੜੀ ਉਹਦੀ ਮਦਦ ਕੀਤੀ ਸੀ। ਉਹ ਤੋਂ ਇਹ ਸਾਰੀ ਕਹਾਣੀ ਜਿਹੜੀ ਆ ਉਹ ਤੋਂ ਚੱਲੀ। ਹਾਂਜੀ, ਸੋ ਮੇਰੀ ਜਿਹੜੀ ਕਵਿਤਾ ਆ, ਮੇਰੇ ਜਿਹੜੇ ਵਿਚਾਰ ਵਾ ਉਹ ਦੀਵਾਲੀ ਤੇ ਇਸ ਤਰ੍ਹਾਂ ਆ ਜੀ ਕਿ ਆਪਾਂ ਰੋਸ਼ਨੀਆਂ ਜਿਹੜੀਆਂ ਕਰਨੀਆਂ ਉਹ ਕਿਹੜੀਆਂ ਕਰਨੀਆਂ। ਮੇਰੀ ਕਵਿਤਾ ਦਾ ਹੈਡਿੰਗ ਵੀ ਇਹੀ ਆ ਕਿ ਰੋਸ਼ਨੀ ਕਰਨੀ ਆ ਪਰ ਕਿਸ ਤਰ੍ਹਾਂ ਦੀ। ਜੀ, ਕਲਮ ਕਹਿ ਰਹੀ ਹੈ ਕਿ ਜਿੱਥੇ ਕਿਤੇ ਹਨੇਰਾ ਪਿਆਰੇ ਰੋਸ਼ਨੀ ਕਰੋ, ਅੰਦਰ ਰਹੇ ਨਾ ਹਨੇਰਾ ਪਿਆਰੇ ਰੋਸ਼ਨੀ ਕਰੋ। ਤੁਹਾਡੇ ਅੰਦਰ ਹਨੇਰੇ ਜਿਹੜਾ ਹੈ ਨਾ ਮੇਰੀ ਭੈਣ, ਆਪਾਂ ਸਭ ਨੇ ਉਹਨੂੰ ਦੂਰ ਕਰਨਾ, ਅੰਦਰ ਦੇ ਕੱਟ ਨੂੰ ਖਤਮ ਕਰਨਾ, ਅੰਦਰ ਦੀ ਜ਼ਿੰਦਗੀ ਨੂੰ ਖਤਮ ਕਰਨਾ, ਅੰਦਰ ਦੀ ਘਿਰਣਾ ਨੂੰ ਖਤਮ ਕਰਨਾ, ਅੰਦਰ ਪਿਆਰ ਲਿਆਉਣਾ ਆ ਫਿਰ ਰੋਸ਼ਨੀ ਹੋਣੀ ਆ। ਅਖੇ ਜਿੱਥੇ ਕਿਤੇ ਹਨੇਰਾ ਪਿਆਰੇ ਰੋਸ਼ਨੀ ਕਰੋ, ਕੋਈ ਅੰਦਰ ਰਹੇ ਨਾ ਹਨੇਰਾ ਪਿਆਰੇ ਰੋਸ਼ਨੀ ਕਰੋ, ਕਿਉਂਕਿ ਰੋਸ਼ਨੀਆਂ ਦੇ ਦੁਸ਼ਮਣ ਹਨੇਰਾ ਚਾਹੁੰਦੇ ਨੇ। ਕਰਕੇ ਤਕੜਾ ਜ਼ੇਰਾ ਪਿਆਰੇ ਰੋਸ਼ਨੀ ਕਰੋ। ਆਦਮੀ ਆਦਮੀ ਦਾ ਦੁਸ਼ਮਣ ਕਿਉਂ ਬਣੇ ਸਵਾਲ ਹੈ, ਕਲਮ ਪੁੱਛਦੀ ਆ। ਤੁਸੀਂ ਹੁਗਾਰਾ ਪਾਨਾ ਕਿ ਆਦਮੀ ਆਦਮੀ ਦਾ ਦੁਸ਼ਮਣ ਕਿਉਂ ਬਣੇ? ਇਹ ਛੱਡੋ ਝਗੜਾ ਚੇੜਾ, ਇਹ ਤੇਰਾ ਜਾਂ ਮੇਰਾ, ਕੋਈ ਨੀ ਤੇਰਾ ਮੇਰਾ, ਸਾਰੇ ਹੀ ਆਪਣੇ ਆ ਪਿਆਰੇ। ਰੋਸ਼ਨੀ ਕਰੋ ਜਿੱਥੇ ਕਿਤੇ ਹਨੇਰਾ ਪਿਆਰੇ ਰੋਸ਼ਨੀ ਕਰੋ। ਜ਼ਿੰਦਗੀ ਤਾਂ ਬੁਲਬੁਲਾ ਹੈ ਚੱਲਦੇ ਪਾਣੀ ਦਾ, ਚੱਲਦੇ ਪਾਣੀ ਜਿਸ ਤਰ੍ਹਾਂ ਹੈ ਨਾ ਬੁਲਬੁਲਾ ਆਉਂਦਾ ਆ ਉੱਥੇ ਹੀ ਸਮਾ ਜਾਂਦਾ, ਉਹਦਾ ਹਿੱਸਾ ਆ, ਇਹੀ ਆ ਜ਼ਿੰਦਗੀ, ਹੋਰ ਕੁਛ ਵੀ ਨਹੀਂ। ਜ਼ਿੰਦਗੀ ਤਾਂ ਬੁਲਬੁਲਾ ਹੈ ਚੱਲਦੇ ਪਾਣੀ ਦਾ, ਉਹ ਜੀਵਨ ਬਣਾਓ ਚਿਹਰਾ ਪਿਆਰੇ ਰੋਸ਼ਨੀ ਕਰੋ। ਇਹ ਜੀਵਨ ਨੂੰ ਚਿਹਰਾ ਮੇਰੀ ਭੈਣ ਜੀ ਆਪਾਂ ਬਣਾਉਣਾ ਹੈ। ਗੱਲ ਨਾ ਕਰੋ ਬੰਬ ਬਰੂ ਤੇ ਲੋਕ ਤਬਾਹੀ ਦੀ, ਜਿਸ ਤਰ੍ਹਾਂ ਇਸ ਵੇਲੇ ਰਸ਼ੀਆ ਤੋਂ ਯੂਕਰੇਨ ਚ ਹੋ ਰਿਹਾ, ਹੋ ਰਹੀ ਤਬਾਹੀ ਕਿ ਨਹੀਂ? ਹੋ ਰਹੀ ਆ ਤਬਾਹੀ। ਉਹ ਗੱਲ ਨਾ ਕਰੋ ਬੰਬ ਬਰੂ ਤੇ ਲੋਕ ਤਬਾਹੀ ਦੀ, ਕਿਉਂਕਿ ਅੱਗ ਤੋਂ ਬਚਿਆ ਹੈ ਕਿਹੜਾ? ਪਿਆਰੇ ਰੋਸ਼ਨੀ ਕਰੋ। ਅੱਗ ਤੋਂ ਆਪਾਂ ਬਚ ਨਹੀਂ ਸਕਣਾ, ਝੁਲ ਜਾਵਾਂਗੇ, ਝੁਲ ਜਾ ਰਹੇ ਆ ਲੋਕ, ਉਹ ਵਾਪਸ ਨਹੀਂ ਆਉਣੇ। ਉਹਨਾਂ ਨੂੰ ਕਿਉਂ ਜਾਈ ਮਾਰ ਰਹੇ ਆ? ਕੀ ਤੁਹਾਨੂੰ ਲਾਲਸਾ ਪੈ ਗਈ ਕਿ ਮੇਰਾ ਆਹ ਵੀ ਹੋ ਜਾਏ, ਮੇਰਾ ਉਹ ਵੀ ਹੋ ਜਾਏ? ਕੁਛ ਵੀ ਤੇਰਾ ਨਹੀਂ ਹੋ, ਸਭ ਕੁਝ ਇੱਥੇ ਰਹਿ ਜਾਣਾ। ਬਿਲਕੁਲ, ਗੱਲ ਨਾ ਕਰੋ ਬੰਬਰੂ ਤੇ ਲੋਕ ਤਬਾਹੀ ਦੀ, ਕੋਈ ਅੱਗ ਤੋਂ ਬਚਿਆ ਹੈ ਕਿਹੜਾ? ਪਿਆਰੇ ਰੋਸ਼ਨੀ ਕਰੋ। ਪਿਆਰ ਹਮਦਰਦੀ ਤੇ ਸੇਵਾ ਭਾਵਨਾ ਦਾ ਲੜ ਫੜ ਕੇ ਤੇ ਅੱਗੋਂ ਤਕਰਾਰ ਦਾ ਵਰਜਨ ਘੇਰਾ, ਪਿਆਰੇ ਰੋਸ਼ਨੀ ਕਰੋ।
ਕੂੜਦਚ ਤਰਫੇ ਫੈਲਿਆ ਜੋ ਤੰਦੂਕਾਰ ਅਸ਼ਗਾ। ਇਸ ਵੇਲੇ ਝੂਠ ਦਾ ਜਿਹੜਾ ਹੈ ਨਾ ਇੰਨਾ ਬੁਲੰਦਾ, ਝੂਠੇ ਬੋਲੀ ਜਾ ਰਹੇ ਆ ਜੀ, ਬਿਲਕੁਲ ਬਿਲਕੁਲ ਝੂਠ ਬੋਲੀ ਜਾ ਰਹੇ ਆ ਕਿ ਤੁਹਾਡੀ ਜੇਬਾਂ 15-15 ਲੱਖ ਤੁਹਾਡੇ ਖਾਤਿਆਂ ਚ ਪਾ ਦਵਾਂ। ਬਾਤ ਕਰਨ ਤੇ ਜੁਮਲਾ ਹੀ ਸੀ, ਇੱਦੂ ਬੜਾ ਝੂਠ ਕੀ ਹੋ ਸਕਦਾ ਹੈ ਮੇਰੀ ਭੈਣ? ਕਿਸੇ ਨੂੰ 15 ਲੱਖ ਨੀ ਆਇਆ, ਲੋਕ ਦੇਖਦੇ ਰਹਿ ਗਏ। 15 ਲੱਖ ਕਦੋਂ ਆਊਗਾ? ਲੋਕਾਂ ਨੇ ਫਿਲਮਾਂ ਵੀ ਬਣਾ ਲਈਆਂ, ਉਹਨਾਂ ਨੂੰ ਕੋਈ ਪਤਾ ਨੀ, ਉਹਨਾਂ ਨੂੰ ਕੁਛ ਪਤਾ ਨੀ। ਉਹ ਫੇਰ ਪ੍ਰਧਾਨਮੰਤਰੀ ਵਰਗੇ ਦੁਨੀਆ ਕਹਿ ਜਾਂਦਾ, ਇਹ ਤਾਂ ਬਹੁਤ ਅੱਗੇ ਚਲੇ ਗਏ ਤਰਫੇ ਫੈਲਿਆ ਜੋ ਤੰਦੂਕਾਰ ਅਸ਼ਗਾ। ਉਹ ਸੱਚ ਦਾ ਕਰੋ ਪ੍ਰਕਾਸ਼ ਫੇਰਾ ਪਿਆਰੇ, ਰੋਸ਼ਨੀ ਕਰੋ, ਸੱਚ ਨੂੰ ਪ੍ਰਕਾਸ਼ ਫੈਲਾਉਣਾ ਮੇਰੀ ਭੈਣ ਤਾਂ ਗੱਲ ਬਣਨੀ ਆ। ਬਿਲਕੁਲ, ਇਹ ਮਾਇਆ ਦੇ ਚੱਕਰ ਨੇ ਜੋ ਗੁੰਬਦ ਗੇਟ ਹੈ ਬਣਾਇਆ, ਮਾਇਆ ਦੇ ਚੱਕਰ ਨੇ ਜੋ ਗੁੰਬਦ ਗੇਟ ਬਣਾਇਆ, ਉਹ ਲਾਲਚ ਦਾ ਮੋਹ ਵਿਸਾਰ ਪਿਆਰੇ। ਰੋਸ਼ਨੀ ਕਰੋ, ਰੋਸ਼ਨੀ ਕਰੋ। ਉਸ ਕਾਦਰ ਨੇ ਸ੍ਰਿਸ਼ਟੀ ਸਾਜੀ, ਨੂਰ ਦਾ ਹੈ ਇੱਕ ਬਸਾਰਾ, ਉਹ ਨਾ ਕੋਈ ਉੱਚਾ ਨਾ ਕੋਈ ਨੀਵਾਂ, ਇੱਕੋ ਜਿਹੇ ਨੇ ਸਾਰੇ। ਪਿਆਰੇ ਰੋਸ਼ਨੀ ਕਰੋ, ਉਹ ਮਾਨਵਤਾ ਨੂੰ ਧਰਮ ਬੜਾ। ਮੇਰੀ ਭੈਣ ਇਸ ਕਵਿਤਾ ਦੇ ਅਗਲੀਆਂ ਲਾਸਟ ਲਾਈਨਾਂ ਕੀ ਸਮਝਾ ਰਹੀਆਂ ਆਪਾਂ ਨੂੰ ਕਿ ਮਾਨਵਤਾ ਨੂੰ ਧਰਮ ਬਣਾ। ਇਹ ਨਹੀਂ ਹੋ ਕਿ ਵੰਡੀਆਂ ਪਾਉਣ ਵਾਲਾ ਧਰਮ ਬਣਾਉਣਾ, ਵੰਡ ਪਾਉਣੀਆਂ, ਇਨਸਾਨਾਂ ਨੂੰ ਸੈਂਕੜੇ ਛੋਟੀਆਂ ਛੋਟੀਆਂ ਜਾਤਾਂ ਚ ਵੰਡ ਦੇਣਾ, ਦੇਖਣਾ ਅਸੀਂ ਮਹਾਨ ਵਾਂ। ਉਹ ਕਿਹੜੀ ਮਹਾਨਤਾ ਕਿ ਲੋਕਾਂ ਨੂੰ ਛੋਟੇ ਤੋਂ ਛੋਟੇ ਬਣਾਤਾ? ਇਹ ਮਹਾਨਤਾ? ਮਾਨਵਤਾ ਨੂੰ ਧਰਮ ਬਣਾ। ਧਰਮ ਤੇਰਾ ਹੋਵੇ ਤਾਂ ਮਾਨਵਤਾ ਵਾਲਾ, ਇਨਸਾਨੀਅਤ ਵਾਲਾ, ਇੱਕੋ ਜਿਹੇ ਆਪਾਂ ਸਾਰੇ। ਮਾਨਵਤਾ ਨੂੰ ਧਰਮ ਬਣਾ ਤੇ ਮਨੁੱਖਤਾ ਹੋਏ ਤੇਰਾ ਆਸ਼ੀਆਨਾ, ਉਹ ਦੀਨ ਦੁਖੀਆਂ ਦੇ ਦਰਦ ਮੰਡਾ, ਇਹ ਮਕਸਦ ਤੇਰਾ ਪਿਆਰੇ। ਪਿਆਰੇ ਰੋਸ਼ਨੀ ਕਰੋ, ਜਿੱਥੇ ਕਿਤੇ ਹਨੇਰਾ ਪਿਆਰੇ ਰੋਸ਼ਨੀ ਕਰੋ। ਅੰਦਰ ਰਹੇ ਨਾ ਹਨੇਰਾ ਮੇਰੀ ਭੈਣ, ਅੰਦਰ ਰਹੇ ਨਾ ਹਨੇਰਾ ਪਿਆਰੇ, ਰੋਸ਼ਨੀ ਕਰੋ, ਰੋਸ਼ਨੀ ਕਰੋ, ਰੋਸ਼ਨੀ ਕਰੋ। ਬਸ ਦੀਵਾਲੀ ਤੇ ਮੇਰਾ ਇਹੀਓ ਸੁਨੇਹਾ ਜੀ। ਤੇ ਅੱਜ ਸਾਡਾ ਦੇਖੋ ਰਿਸ਼ੀ ਸੁਨਕ ਜੀ, ਸਾਡਾ ਇਹ ਬੱਚਾ, ਸਾਡਾ ਅਸੀਂ ਭਾਰਤੀ ਮੂਲ ਦਾ ਜਿੱਦਾਂ ਸਾਡੇ ਇੱਥੇ ਬੱਚੇ ਹੈ ਨਾ, ਇਸ ਵੇਲੇ ਬੜੇ ਬੜੇ ਡਾਕਟਰ ਆ, ਬੜੇ ਬੜੇ ਇੰਜੀਨੀਅਰ ਆ, ਸਾਡਾ ਚੀਫ ਪ੍ਰਾਈਮ ਮਿਨਿਸਟਰ ਵੀ ਬਣ ਗਿਆ, ਬਹੁਤ ਬਹੁਤ ਮੁਬਾਰਕਬਾਦ। ਅੱਛੇ ਕੰਮ ਕਰੇਗਾ, ਸਾਡਾ ਨਾਮ ਵੀ ਅੱਛਾ ਹੋਏਗਾ, ਸਾਡਾ ਮਾਣ ਹੋਏਗਾ, ਸਾਡੇ ਅਸਲ ਤੌਰ ਤੇ ਅਸੀਂ ਦੁਨੀਆਂ ਦੇ ਵਿੱਚ ਅੱਛੇ ਜਾਣੇ ਜਾਵਾਂਗੇ, ਅੱਛੇ ਕਰਮ ਕਰਾਂਗੇ ਮੇਰੀ ਭੈਣ। ਆਪਾਂ ਅੱਛੇ ਕਰਮ ਕਰਨੇ ਆ, ਇਹੋ ਸੁਨੇਹਾ ਹੈ ਕਾਂਚੀ ਟੀਵੀ ਤੋਂ ਕਿ ਅਸੀਂ ਸਭ ਨੂੰ ਇੱਕੋ ਜਿਹਾ ਸਮਝਦੇ ਹਾਂ, ਸਾਡਾ ਹਰੇਕ ਨੇ ਇੱਕੋ ਜਿਹਾ ਪਿਆਰ ਵਾ। ਤੁਸੀਂ ਦੇਖ ਲਓ ਦੀਵਾਲੀ ਜਿਹੜੀ ਕਿ ਹਾਲਾਂਕਿ ਹਿੰਦੂ ਧਰਮ ਇਹਨੂੰ ਆਪਣਾ ਸਭ ਤੋਂ ਵੱਡਾ ਇਸ਼ਟ ਮੰਨਦਾ, ਆਪਾਂ ਹਿੰਦੂ ਧਰਮ ਨੂੰ ਨਹੀਂ ਮੰਨਦੇ ਕਿਉਂਕਿ ਹਿੰਦੂ ਧਰਮ ਵਿੱਚ ਅਸਮਾਨਤਾ ਆ, ਅਸੀਂ ਨਹੀਂ ਬਿਲਕੁਲ ਪਿਆਰ ਕਰਦੇ। ਮੇਰਾ ਕੋਈ ਧਰਮ ਨਾਲ ਕਿਸੇ ਨਾਲ ਕੋਈ ਵਾਸਤਾ ਨਹੀਂ ਹੋ, ਜੋ ਮਰਜ਼ੀ ਕਰੋ ਬੇ, ਪਰ ਜਿਹੜਾ ਧਰਮ ਵੰਡੀਆਂ ਪਾਉਂਦਾ ਉਹ ਪਿਆਰੇ ਦਾ ਧਰਮ ਨਹੀਂ ਹੈ, ਨਹੀਂ ਹੈ, ਨਹੀਂ ਹੈ। ਸੋ ਥੈਂਕ ਯੂ ਜੋ ਮੈਨੂੰ ਸਮਝਤਾ, ਮੇਰੇ ਵਿਚਾਰ ਸੁਣੇ। ਥੈਂਕ ਯੂ ਮੇਰੀ ਭੈਣ, ਜੈ ਗੁਰਦੇਵ, ਤਨਕ ਦੇਵ ਜੀ, ਤਨਕ ਦੇਵ। ਇਹ ਤਾਂ ਸਾਡੇ ਬਹੁਤ ਸਤਿਕਾਰਯੋਗ ਪਿਆਰਾ ਲਾਲ ਬੰਗੜ ਜੀ, ਜਿਨ੍ਹਾਂ ਨੇ ਆਪਣੀ ਕਿਤਾਬਾਂ ਦੇ ਵਿੱਚ, ਕਵਿਤਾ ਦੇ ਵਿੱਚ ਰੋਸ਼ਨੀ ਬਾਰੇ ਗੱਲ ਕੀਤੀ। ਵਾਕਿਆ ਹੀ ਪਿਆਰੇ ਦਰਸ਼ਕੋ, ਸਾਡੇ ਵੀਰ ਦੀ ਇਹ ਕਲਮ ਆ ਨਾ ਜੋ ਸੁੱਤਿਆਂ ਨੂੰ ਜਗਾਉਂਦੀ ਆ, ਜਦੋਂ ਦਿਲ ਦੇ ਵਿੱਚ ਰੋਸ਼ਨੀ ਹੋ ਜਾਵੇਗੀ ਫਿਰ ਤੁਹਾਡਾ ਧਰਮ ਵੀ ਉੱਚਾ, ਤੁਹਾਡੀ ਜਾਤ ਵੀ ਉੱਚੀ, ਤੁਹਾਡੇ ਕੰਮ ਵੀ ਉੱਚੇ, ਕਿਉਂਕਿ ਫਿਰ ਤੁਸੀਂ ਇਨਸਾਨ ਅਤੇ ਇਨਸਾਨੀਅਤ ਦੀ ਰੋਸ਼ਨੀ ਆ ਜੋ ਉਹ ਆਪਣੇ ਦਿਲਾਂ ਦੇ ਵਿੱਚ ਤੁਸੀਂ ਜਗਾ ਲੈਣੀ ਆ। ਬਾਹਰਲੀ ਰੋਸ਼ਨੀ ਜੋ ਦੁਨੀਆਂ ਦਾ ਅੰਧੇਰਾ ਦੂਰ ਕਰਦੀ ਆ, ਜੋ ਸਾਡੇ ਵੀਰ ਜੀ ਗੱਲ ਕਰਕੇ ਗਿਆ, ਜੋ ਅੰਦਰਲੀ ਰੋਸ਼ਨੀ ਆ ਉਹ ਤੁਹਾਡਾ ਰਿਸ਼ਤਿਆਂ ਦੇ ਵਿੱਚ ਪਿਆਰ ਲਿਆਉਂਦੀ ਆ, ਇਨਸਾਨ ਅਤੇ ਇਨਸਾਨੀਅਤ ਦਾ ਮੂਲ ਦੱਸਦੀ ਆ ਕਿ ਅਸੀਂ ਇੱਥੇ ਕੁਛ ਨਹੀਂ, ਇੱਥੇ ਹੀ ਛੱਡ ਜਾਣਾ ਸਭ ਕੁਛ ਅਤੇ ਨਾਲ ਜਾਣਾ ਤਾਂ ਇੱਕ ਇਨਸਾਨ ਅਤੇ ਇਨਸਾਨੀਅਤ ਦਾ ਕਮਾਇਆ ਹੋਇਆ ਕਰਮ। ਤਾਂ ਇਸੇ ਤਰ੍ਹਾਂ ਆਪਾਂ ਗੱਲ ਕਰਦੇ ਅੱਜ ਦੀਵਾਲੀ 'ਤੇ ਕਿ ਸਾਡੇ ਵੀਰ ਨੇ ਬਹੁਤ ਸੋਹਣਾ, ਕਿਉਂਕਿ ਪਿਆਰੇ ਦਰਸ਼ਕੋ ਇਹ ਸਮਾਂ ਤੁਹਾਡਾ ਹੀ ਹੈ, ਅਸੀਂ ਟੋਪਿਕ ਲੈ ਕੇ ਆਉਂਦੇ ਹਾਂ, ਤੁਹਾਡੀ ਸਪੋਰਟ ਹੁੰਦੀ ਆ, ਤੁਹਾਡੇ ਬੋਲ ਹੁੰਦੇ ਆ, ਤੁਹਾਡੇ ਕੋਲ ਹੁੰਦੇ ਆ, ਕਿਉਂਕਿ ਇਹ ਸਮਾਂ ਤੁਹਾਡਾ ਆ, ਤੁਹਾਡੇ ਲਈ ਹੁੰਦਾ ਆ। ਆਓ ਅਤੇ ਆਪਣੀ ਆਵਾਜ਼ ਨੂੰ ਬੁਲੰਦ ਕਰੋ। ਕਾਂਛੀ ਟੀਵੀ ਹਰ ਇੱਕ ਨੂੰ ਪਿਆਰ ਕਰਦਾ ਆ, ਹਰ ਇੱਕ ਦਾ ਸਤਿਕਾਰ ਕਰਦਾ ਆ। ਕਾਂਛੀ ਟੀਵੀ ਸੱਚ ਅਤੇ ਹੱਕ ਦੀ ਗੱਲ ਕਰਦਾ ਆ। ਕਾਂਛੀ ਟੀਵੀ ਦੀ ਤੁਸੀਂ ਸਪੋਰਟ ਕਰਦੇ ਹੋ ਅਤੇ ਕਾਂਛੀ ਟੀਵੀ ਬੁਲੰਦੀਆਂ 'ਤੇ ਜਾ ਰਿਹਾ,
ਤੁਸੀਂ ਸਾਡੀ ਸਪੋਰਟ ਕਰਦੇ ਹੋ, ਸਾਡੇ ਪ੍ਰੋਗਰਾਮਾਂ ਦੇ ਵਿੱਚ ਕੋਲਾ ਕਰਦੇ ਹੋ ਤਾਂ ਸਾਡੇ ਹੌਸਲੇ ਬੁਲੰਦ ਹੁੰਦੇ ਆ। ਇਸੇ ਤਰ੍ਹਾਂ ਆਪਣੀ ਆਵਾਜ਼ ਨੂੰ ਹਮੇਸ਼ਾ ਬੁਲੰਦ ਰੱਖੋ ਕਿ ਇਹ ਮੌਕਾ ਮਿਲਿਆ ਆ ਅਤੇ ਮੌਕੇ ਦੇ ਵਿੱਚ ਆਪਣਾ ਵੀ ਆਪਾਂ ਬੋਲਾਂ ਨੂੰ ਬੁਲੰਦ ਕਰੀਏ। ਪਤਾ ਨਹੀਂ ਕਿੰਨੇ ਲੋਕਾਂ ਦਾ ਇਹਦੇ ਵਿੱਚ ਫਾਇਦਾ ਹੋਣਾ ਹੈ। ਅਤੇ ਬਾਕੀ ਆਪਾਂ ਗੱਲ ਕਰਦੇ ਕਿ ਦੀਵਾਲੀ, ਦੀਵਾਲੀ ਜਿਹੜੀ ਆ ਖੁਸ਼ੀਆਂ ਦੇ ਟਾਈਮ ਜਿਹੜੇ ਆਉਂਦੇ ਪਿਆਰੇ ਦਰਸ਼ਕੋ, ਇਹ ਤੁਸੀਂ ਵੀ ਸਾਰੇ ਜਾਣਦੇ ਹੋ ਕਿ ਪਹਿਲਾਂ ਦੁੱਖਾਂ ਦੇ ਵਿੱਚ ਦੀ ਲੰਘਣਾ ਪੈਂਦਾ ਆ ਤਾਂ ਫਿਰ ਖੁਸ਼ੀਆਂ ਪ੍ਰਾਪਤ ਹੁੰਦੀਆਂ। ਜਦੋਂ ਸ਼੍ਰੀ ਰਾਮ ਚੰਦਰ ਜੀ, ਸ਼੍ਰੀ ਲਕਸ਼ਮਣ ਜੀ ਅਤੇ ਮਾਤਾ ਸੀਤਾ ਜੀ 14 ਸਾਲ ਦੁੱਖਾਂ ਦੇ ਵਿੱਚ ਘੋਲ ਔਖੇ ਸੌਖੇ ਟਾਈਮ ਦੇਖਦੇ, ਜੰਗਲਾਂ ਦੇ ਵਿੱਚ ਰਹਿੰਦੇ ਅਤੇ ਜੰਗਲਾਂ ਦੇ ਵਿੱਚ ਦੀ ਵਿਚਰਦੇ ਹੋਏ ਆਪਣੇ ਦੁੱਖਾਂ ਦੀ ਜ਼ਿੰਦਗੀ ਕੱਢਦੇ ਹੋਏ ਅਤੇ ਫਿਰ ਵਾਪਸ ਅਯੁੱਧਿਆ ਆਏ, ਜਦੋਂ ਸਤਿਕਾਰ ਦੀ ਗੱਲ ਆਪਾਂ ਕਰੀਏ, ਪਿਆਰ ਦੀ ਗੱਲ ਆਪਾਂ ਕਰੀਏ ਤਾਂ ਪਿਆਰੇ ਦਰਸ਼ਕੋ, ਸ਼੍ਰੀ ਭਾਰਤ ਜੀ ਨੇ ਸ਼੍ਰੀ ਰਾਮ ਜੀ ਦਾ ਰਾਜ ਓਨਾ ਚਿਰ ਸੰਭਾਲਿਆ, ਉਹਦੀਆਂ ਖੜਾਵਾਂ ਦੀ ਪੂਜਾ ਕੀਤੀ, ਆਪ ਉਹ ਉਸ ਆਪਣੀ ਉਹ ਰਾਜ ਗੱਦੀ 'ਤੇ ਨਹੀਂ ਸੀ ਬੈਠੀ। ਇਤਨਾ ਭਰਾ ਦਾ, ਵੱਡੇ ਭਰਾ ਦਾ ਉਹਨਾਂ ਨੇ ਸਤਿਕਾਰ ਕੀਤਾ ਸੀ ਅਤੇ ਮਾਂ ਪਿਓ ਦਾ ਕਿਤਨਾ ਕਰਦੇ ਹੋਣਗੇ ਇਹ ਵੀ ਅੰਦਾਜ਼ਾ ਲਾਉਣਾ ਪਵੇਗਾ। ਪਰ ਕਹਿੰਦੇ ਉਹਦੇ ਬਚਨ ਜਾਣਾ ਨਹੀਂ ਚਾਹੀਦਾ, ਸਿਰ ਜਾਏ ਤੋ ਜਾਏ ਪਰ ਬਚਨ ਮੁੱਖ 'ਚੋਂ ਬੋਲਿਆ ਹੋਇਆ ਕਦੀ ਨਾ ਜਾਏ। ਇਸੇ ਤਰ੍ਹਾਂ ਰਾਜੇ ਦਸ਼ਰਥ ਜੀ ਨੇ ਵੀ ਆਪਣੇ ਬਚਨਾਂ ਨੂੰ ਪੁਗਾਇਆ ਅਤੇ ਮਾਤਾ ਕਕਈ ਜੀ ਨੇ ਵੀ ਜੋ ਉਹਨਾਂ ਤੋਂ ਮੰਗਿਆ ਉਹਨਾਂ ਨੇ ਉਹ ਦੇ ਦਿੱਤਾ। ਕਿਉਂਕਿ ਇਹਦੇ ਵਿੱਚ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਸ਼੍ਰੀ ਵਾਲਮੀਕ ਜੀ ਦੀ ਲਿਖੀ ਗਈ ਰਮਾਇਣ ਨੇ ਵੀ ਆਪਣੇ ਰੰਗ ਦਿਖਾਲਣੇ ਸੀ, ਕਿਉਂਕਿ ਉਹਨਾਂ ਦੀ ਵੀ ਉਹ ਲਿਖੀ ਗਈ ਰਮਾਇਣ ਨੇ ਵੀ ਸੱਚ ਹੋ ਕੇ ਦਿਖਾਲਣਾ ਸੀ। ਜੋ ਇਹ ਦਿੱਲੀ ਗੱਲਾਂ ਹੁੰਦੀਆਂ ਉਹ ਰਹਿਬਰਾਂ ਦੀਆਂ ਗੱਲਾਂ ਹੁੰਦੀਆਂ ਆ, ਉਹਨਾਂ ਨੇ ਜੋ ਲਿਖਿਆ ਹੁੰਦਾ ਆ ਅਤੇ ਉਹ ਫਿਊਚਰ ਦੇ ਵਿੱਚ ਸੱਚ ਹੋ ਕੇ ਵਿਚਰਦਾ ਆ। ਇਸੇ ਤਰ੍ਹਾਂ ਪਿਆਰੇ ਦਰਸ਼ਕੋ, ਜਦੋਂ 14 ਸਾਲ ਕੱਟ ਕੇ ਬਨਵਾਸ ਦੇ ਵਿੱਚ ਅਤੇ ਉਹਨਾਂ ਦੀ ਮਹਾਨ ਰਾਵਣ ਜੀ ਦੇ ਨਾਲ ਬੜੀ ਲੜਾਈ ਹੋਈ, ਲੜਾਈਆਂ ਤਾਂ ਉਹਨਾਂ ਦੀਆਂ ਹੋਰਾਂ ਨਾਲ ਵੀ ਹੋਈਆਂ ਸਨ, ਪਰ ਸ਼੍ਰੀ ਰਾਵਣ ਜੀ ਸੋਨੇ ਦੀ ਲੰਕਾ ਦੇ ਰਾਜੇ ਸਨ, ਸੋਨੇ ਦੀ ਲੰਕਾ। ਇੱਕ ਛੋਟੀ ਜਿਹੀ ਗੱਲ ਤੋਂ ਕਿੱਥੋਂ ਕਿੱਥੋਂ ਤੱਕਰ ਪੁਆੜੇ ਪੈ ਗਏ ਇਹ ਤੁਸੀਂ ਵੀ ਜਾਣਦੇ ਹੋ। ਜਦੋਂ ਲੰਕਾ ਜਿੱਤ ਕੇ ਅਯੁੱਧਿਆ ਨੂੰ ਵਾਪਸ ਆਏ ਤਾਂ ਆਉਣੇ ਦੀ ਖੁਸ਼ੀ ਦੇ ਵਿੱਚ ਅਯੁੱਧਿਆ ਦੇ ਲੋਕਾਂ ਨੇ ਘਿਓ ਦੇ ਦੀਵੇ ਜਲਾਏ, ਰੋਸ਼ਨੀ। ਉਸ ਟਾਈਮ ਸਿਰਫ ਦੀਵੇ ਹੀ ਜਲਾਏ ਜਾਂਦੇ ਸਨ ਰੋਸ਼ਨੀ ਕਰਨ ਵਾਸਤੇ, ਘਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਉਸ ਟਾਈਮ ਕੋਈ ਹੋਰ ਸਾਧਨ ਨਹੀਂ ਸੀ, ਘਿਓ ਦੇ ਦੀਵੇ ਜਲਾਏ ਕਿਉਂਕਿ ਰਾਜੇ ਦਾ ਪੁੱਤਰ, ਉਹਨਾਂ ਦੀ ਨੂੰਹ ਅਤੇ ਉਹਨਾਂ ਦੇ ਪੁੱਤਰ ਵਾਪਸ ਆ ਰਹੇ ਸਨ। ਹਰ ਇੱਕ ਨੇ ਖੁਸ਼ੀ ਮਨਾਈ, ਹਰ ਇੱਕ ਨੇ ਜੀ ਆਇਆ ਕਿਹਾ। ਅਤੇ ਇਸੇ ਤਰ੍ਹਾਂ ਦੀਵਾਲੀ ਉਸ ਟਾਈਮ ਮਨਾਈ ਗਈ ਸੀ ਜਦੋਂ ਸ਼੍ਰੀ ਰਾਮ ਚੰਦਰ ਜੀ ਅਯੁੱਧਿਆ ਤੋਂ ਵਾਪਸ ਆਏ ਸਨ, ਅਤੇ ਉਦੋਂ ਤੋਂ ਦੀਵਾਲੀ ਦਾ ਰਿਵਾਜ ਜੋ ਹੈ ਸ਼ੁਰੂ ਹੋਇਆ। ਪਿਆਰੇ ਦਰਸ਼ਕੋ, ਉਸ ਟਾਈਮ ਦੇ ਲੋਕ ਜਿਹੜੇ ਸੀ ਬੜੇ ਹੀ ਸਾਫ ਦਿਲ ਦੇ ਹੁੰਦੇ ਸਨ, ਸੱਚਿਆਰੇ ਸਨ, ਸੱਚ ਬੋਲਦੇ ਸਨ, ਬਹੁਤਾ ਕਿਸੇ ਦੇ ਨਾਲ ਝੂਠ ਨਹੀਂ ਸੀ ਚੱਲਦਾ। ਸੱਚੀ ਗੱਲ ਕਰਨੀ, ਆਪਣੀ ਜ਼ੁਬਾਨ 'ਚੋਂ ਕੀਤੇ ਹੋਏ ਵਾਅਦਿਆਂ 'ਤੇ ਪੂਰੇ ਵੀ ਉਤਰਦੇ ਸਨ। ਇਸੇ ਤਰ੍ਹਾਂ ਜੋ ਦੀਵਾਲੀ ਦਾ ਤਿਉਹਾਰ ਹਰ ਘਰ ਦੇ ਵਿੱਚ ਖੁਸ਼ੀਆਂ, ਆਪਣੀ ਪਸੰਦੀ ਦੇ ਭੋਜਨ
ਤੁਸੀਂ ਵੀ ਬਣਾਏ ਹੋਣਗੇ, ਆਪਣੀ ਪਸੰਦੀ ਦੇ ਵਸਤਰ ਪਹਿਨੇ ਹੋਣਗੇ, ਆਪਣੀ ਪਸੰਦੀ ਦੇ ਨਾਲ ਟੇਬਲ ਸਜਾਇਆ ਅਤੇ ਪਰਿਵਾਰ ਦੇ ਨਾਲ ਬੈਠ ਕੇ ਦੀਵਾਲੀ ਮਨਾਈ। ਉਹਨਾਂ ਸਭਨਾ ਪਰਿਵਾਰਾਂ ਨੂੰ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਦੀਵਾਲੀ ਦੀਆਂ ਵੀ ਅਤੇ ਬੰਦੀ ਛੋੜ ਦਿਵਸ ਦੀਆਂ ਵੀ ਅਤੇ ਵਿਸ਼ਵਕਰਮਾ ਡੇ ਦੀਆਂ ਵੀ ਅਤੇ ਨਾਲ ਨਾਲ ਜੋ ਆਪਣੇ ਪ੍ਰਾਈਮ ਮਿਨਿਸਟਰ ਨਵੇਂ ਬਣੇ ਹਨ ਉਹਨਾਂ ਦੀਆਂ ਵੀ ਅਸੀਂ ਲੱਖ ਲੱਖ ਵਧਾਈਆਂ ਦਿੰਦੇ ਹਾਂ, ਕਿਉਂਕਿ ਬ੍ਰਿਟਿਸ਼ ਏਸ਼ੀਅਨ ਜੋ ਪ੍ਰਾਈਮ ਮਿਨਿਸਟਰ ਬਣੇ ਹਨ ਰਿਸ਼ੀ ਸੁਨਕ ਜੀ, ਅਤੇ ਉਹਨਾਂ ਨੂੰ ਅਸੀਂ ਵਧਾਈਆਂ ਦਿੰਦੇ ਕਿ ਜੇ ਉਹਨਾਂ ਨੇ ਜੋ ਕੁਛ ਵੀ ਕਿਹਾ ਆਪਣੀ ਸਪੀਚ ਦੇ ਵਿੱਚ ਉਹਨਾਂ 'ਤੇ ਪੂਰੇ ਉਤਰਨਗੇ, ਆਪਣੇ ਲੋਕਾਂ ਲਈ ਇਸ ਕੰਟਰੀ ਲਈ ਚੰਗਾ ਹੀ ਕਰਨਗੇ। ਇਸ ਲਈ ਪਿਆਰੇ ਦਰਸ਼ਕੋ, ਦੀਵਾਲੀ ਦੇ ਜੋ ਤਿਉਹਾਰ ਆ ਜਾਂ ਕੋਈ ਵੀ ਤਿਉਹਾਰ ਆ ਖੁਸ਼ੀਆਂ ਦੇ ਹੁੰਦੇ ਹਨ। ਅਸੀਂ ਤਾਂ ਹਮੇਸ਼ਾ ਕਹਿੰਦੇ ਹਾਂ ਕਿ ਜੋ ਤਿਉਹਾਰ ਹੁੰਦੇ ਹਨ ਮਿਲਾਪ ਦੇ ਹੁੰਦੇ ਹਨ, ਰਲ ਬੈਠਣ ਦੇ ਹੁੰਦੇ ਹਨ। ਇਹਨਾਂ ਨੂੰ ਹਰ ਇੱਕ ਤਿਉਹਾਰ ਨੂੰ ਆਪਣੀ ਖੁਸ਼ੀ ਦੇ ਨਾਲ ਮਨਾਓ। ਜੇ ਕੋਈ ਨਹੀਂ ਵੀ ਮਨਾਉਂਦਾ ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਆਪਣੇ ਮਨ ਨੂੰ ਹਮੇਸ਼ਾ ਜਿਹੜੇ ਨਹੀਂ ਵੀ ਮਨਾਉਂਦੇ ਹੈਗੇ ਉਹਨਾਂ ਦੀ ਵੀ ਸਤਿਕਾਰ ਕਰਨਾ ਆ, ਜਿਹੜੇ ਮਨਾਉਂਦੇ ਆ ਉਹਨਾਂ ਦਾ ਵੀ ਸਤਿਕਾਰ ਕਰਨਾ ਆ, ਕਿਉਂਕਿ ਇਹ ਰਲ ਬੈਠਣ ਦੇ ਮੌਕੇ ਕਦੀ ਵੀ ਹੱਥੋਂ ਨਾ ਗੁਆਓ, ਹਮੇਸ਼ਾ ਇੱਕ ਦੂਜੇ ਦੇ ਨਾਲ ਕਦਮ ਨਾ ਕਦਮ ਲਾ ਕੇ ਚੱਲੋ, ਇੱਕ ਦੂਜੇ ਦੇ ਨਾਲ ਰਲ ਕੇ ਚੱਲਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹ ਜੋ ਜ਼ਿੰਦਗੀ ਹੈ, ਜ਼ਿੰਦਗੀ ਸੁੱਖਾਂ ਭਰੀ ਹੈ। ਉਹ ਵਾਹਿਗੁਰੂ ਨੇ, ਉਹ ਪਰਮਾਤਮਾ ਨੇ ਸਭ ਕੁਛ ਤੁਹਾਨੂੰ ਨਾਲ ਦੇ ਕੇ ਹੀ ਭੇਜਿਆ ਹੈ, ਹਰ ਇੱਕ ਇਨਸਾਨ ਨੂੰ ਸਭ ਕੁਛ ਦੇ ਕੇ ਭੇਜਿਆ। ਪਰ ਇੱਕ ਗੱਲ ਅਸੀਂ ਹੋਰ ਕਰਦੇ ਜਾਈਏ ਕਿ ਦੀਵਾਲੀ 'ਤੇ ਪਿਆਰੇ ਦਰਸ਼ਕੋ ਜਾਦੂ ਟੂਣੇ ਵੀ ਬਹੁਤ ਹੁੰਦੇ ਆ, ਇਹ ਸੱਚ ਆ। ਬਹੁਤ ਲੋਕ ਹੈਗੇ ਆ ਜੋ ਨੈਗੇਟਿਵ ਸੋਚਾਂ ਵਾਲੇ ਲੋਕ ਆ, ਦੀਵਾਲੀ 'ਤੇ ਜਾਦੂ ਟੂਣਿਆਂ ਦਾ ਵੀ ਬੜਾ ਹੀ ਬੋਲਬਾਲਾ ਹੈ, ਉਹਦਾ ਵੀ ਜ਼ਰਾ ਖਿਆਲ ਰੱਖਿਓ, ਕਿਉਂਕਿ ਅਸੀਂ ਆਪਣੀ ਸੋਚ ਦੇ ਮੁਤਾਬਕ ਜੋ ਆਪਾਂ ਦੁਨੀਆ ਦੇ ਵਿੱਚ ਵਿਚਰਦੇ ਹਾਂ, ਸਮਾਜ ਦੇ ਵਿੱਚ ਵਿਚਰਦੇ ਹਾਂ, ਉਹ ਸੱਚਾਈ ਤੁਹਾਨੂੰ ਦੱਸਦੇ ਹਾਂ। ਅਤੇ ਬਾਕੀ ਜੋ ਦੀਵਾਲੀ ਹੈ ਬੜਾ ਹੀ ਪਵਿੱਤਰ ਦਿਹਾੜਾ ਹੈ, ਜੋ ਆਪਾਂ ਵਿਸ਼ਵਕਰਮਾ ਡੇ ਉਹਦੀਆਂ ਵੀ ਲੱਖ ਲੱਖ ਵਧਾਈਆਂ ਦਿੰਦੇ ਹਾਂ, ਕਿਉਂਕਿ ਉਹ ਮਜ਼ਦੂਰਾਂ ਦਾ ਦਿਨ ਹੈ। ਜਿੰਨੇ ਵੀ ਲੋਕ ਮਜ਼ਦੂਰ, ਉਹ ਨਹੀਂ ਕਿ ਛੋਟੀਆਂ ਨੌਕਰੀਆਂ ਕਰਦੇ, ਜਿੰਨੀਆਂ ਵੀ ਪੋਸਟਾਂ ਹਨ, ਜਿਹੜੇ ਵੀ ਲੋਕ ਕੰਮ ਕਰਦੇ ਹਨ, ਉਹ ਉਹਨਾਂ ਦਾ ਦਿਹਾੜਾ ਹੈ। ਉਸ ਦਿਨ ਘਰ ਬੈਠ ਕੇ ਆਰਾਮ ਕਰਨਾ ਅਤੇ ਆਪਣੇ ਕੰਮ ਨੂੰ, ਆਪਣੇ ਕੀਤੇ ਕੰਮਾਂ ਨੂੰ ਦੇਖਣਾ ਅਤੇ ਆਪਣੇ ਕੀਤੇ ਕੰਮਾਂ ਦੀ ਉਸਤਤ ਕਰਨੀ। ਇਹ ਜੋ ਵਿਸ਼ਵਕਰਮਾ ਡੇ ਹੈ ਬੜਾ ਹੀ ਭਾਗਾਂ ਵਾਲਾ ਡੇ ਹੈ, ਕਿਉਂਕਿ ਜਿਹੜੀ ਤੁਹਾਡੀ ਕਮਾਈ ਆਉਂਦੀ ਆ ਉਹ ਤੁਹਾਡੇ ਘਰ ਬਾਰ ਚੱਲਦੇ ਆ। ਵਿਸ਼ਵਕਰਮਾ ਡੇ ਬਹੁਤ ਹੀ ਸਾਰਿਆਂ ਲੋਕਾਂ ਨੂੰ ਸਾਡੀ ਵੱਲੋਂ ਲੱਖ ਲੱਖ ਦੁਬਾਰਾ ਵਧਾਈਆਂ ਜੀ। ਇਸੇ ਤਰ੍ਹਾਂ ਪਿਆਰੇ ਦਰਸ਼ਕੋ, ਆਪਾਂ ਅੱਜ ਜੋ ਦਿਨ ਹੈ ਨਾ, ਬਹੁਤ ਸਾਰੀਆਂ ਵਧਾਈਆਂ ਆ ਅੱਜ ਦੇ ਦਿਨ ਦੇ ਵਿੱਚ, ਦੀਵਾਲੀ ਦੀਆਂ ਵਧਾਈਆਂ ਆ, ਬੰਦੀ ਛੋੜ ਦੀਆਂ ਵਧਾਈਆਂ ਆ, ਵਿਸ਼ਵਕਰਮਾ ਡੇ ਦੀਆਂ ਵਧਾਈਆਂ ਆ, ਨਵੇਂ ਪ੍ਰਾਈਮ ਮਿਨਿਸਟਰ ਜੋ ਬ੍ਰਿਟਿਸ਼ ਏਸ਼ੀਅਨ ਹਨ ਉਹਨਾਂ ਦੀਆਂ ਵੀ ਆਪ ਸਭਨਾਂ ਨੂੰ ਲੱਖ ਲੱਖ ਵਧਾਈਆਂ ਹਨ, ਕਿਉਂਕਿ ਇਹ ਜੋ ਵਧਾਈਆਂ ਹਨ, ਖੁਸ਼ੀਆਂ ਖੇੜੇ ਹਨ, ਬੜੇ ਹੀ ਭਾਗਾਂ ਨਾਲ ਮਿਲਦੇ ਹਨ। ਇਸੇ ਤਰ੍ਹਾਂ ਤੁਹਾਨੂੰ ਵੀ ਅਸੀਂ ਕਹਿੰਦੇ ਹਾਂ ਕਿ ਕੋਈ ਗੱਲਬਾਤ ਕਰਨੀ ਹੋਵੇ ਤਾਂ ਇੱਕ ਦੂਜੇ ਤੋਂ ਮੋਹਰੇ ਹੋ ਕੇ ਫੋਨ ਕਰੋ, ਕਿਸੇ ਦੀ ਵੇਟ ਨਾ ਕਰਿਆ ਕਰੋ, ਇਹ ਸਮਾਂ ਤੁਹਾਡਾ ਹੀ ਹੁੰਦਾ ਹੈ, ਸਾਡਾ ਟੌਪਿਕ ਤੁਹਾਡੀ ਸਪੋਰਟ। ਪਿਆਰੇ ਦਰਸ਼ਕੋ, ਜਿੰਨੇ ਸਾਡੇ ਕੋਲਰ ਆਏ ਆ, ਸਭਨਾਂ ਦੇ ਆਪਣੇ ਵਿਚਾਰ, ਸਾਡੇ ਆਪਣੇ ਵਿਚਾਰ, ਇਹਦੇ ਨਾਲ ਕਾਂਸ਼ੀ ਟੀਵੀ ਦਾ ਕੋਈ ਲੈਣਾ ਦੇਣਾ ਨਹੀਂ ਹੈਗਾ। ਅਤੇ ਇਸੇ ਤਰ੍ਹਾਂ ਤੁਸੀਂ ਵੀ ਆਪਣੀ ਕਿਸ ਤਰ੍ਹਾਂ ਦੀਵਾਲੀ ਮਨਾਈ ਆ,
किस तरह खुशियां मनाईया, किस तरह अपने परिवारां दे विच बैठे रल के, वह भी तुसी दसना है जी। नाल नाल आपां गल करदे आ कि ये जो श्री रामचंद्र जी, लक्ष्मण जी, सीता जी, जां उन्हां दे दूसरे दो भरा भरत जी ते शत्रुघ्न जी, वह उन्हां दा प्यार देखो आपस विच ही, उन्हां दा एक दूजे लई सत्कार देखो, इहदे विच बहुत कुछ सीखण नूं मिलदा आ प्यारे दर्शकों। जे दुनिया इस तरह एक दूजे का सत्कार घर दे विच होण लग पवे, घरां दे विच अपने माँ प्यो का सत्कार ते अपने भैन भरावां का सत्कार। मिलांगे नैक्सट वीक, आप सभना का